Subscribe now and press the bell icon. Never miss an update. ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਨੂੰ ਅਸੀਂ ਆਪਦੇ ਚੈਨਲ ਵਿੱਚ ਚੈਨਲ ਆਰਟ ਲਗਾਉਣਾ ਸਿਖਾਵਾਂਗੇ। ਤੁਸੀਂ ਪਹਿਲਾਂ ਕ੍ਰੋਮ ਬਰਾਊਜ਼ਰ ਖੋਲ੍ਹ ਲੈਣਾ ਹੈ। ਇੱਥੇ ਉੱਪਰ ਟਾਈਪ ਕਰਨਾ ਹੈ youtube.com। youtube.com ਟਾਈਪ ਕਰਨ ਤੋਂ ਬਾਅਦ ਤੁਸੀਂ 3 ਡਾਟ 'ਤੇ ਕਲਿੱਕ ਕਰਨਾ ਹੈ। ਡੈਸਕਟਾਪ ਸਾਈਟ ਖੋਲ੍ਹ ਲੈਣੀ ਹੈ। ਸਾਈਟ ਖੋਲ੍ਹਣ ਤੋਂ ਬਾਅਦ ਤੁਸੀਂ ਸਕਰੀਨ ਨੂੰ ਵੱਡਾ ਕਰਕੇ ਆਪਣੇ ਚੈਨਲ ਦੇ ਆਈਕਨ 'ਤੇ ਕਲਿੱਕ ਕਰਨਾ ਹੈ। ਫਿਰ ਤੁਸੀਂ YT ਸਟੂਡੀਓ ਜਾਂ ਕ੍ਰੀਏਟਰ ਸਟੂਡੀਓ ਖੋਲ੍ਹ ਲੈਣਾ ਹੈ। ਉਸ ਤੋਂ ਬਾਅਦ ਸਕਰੀਨ ਛੋਟੀ ਕਰ ਲੈਣੀ ਹੈ। ਕਸਟਮਾਈਜ਼ ਚੈਨਲ 'ਤੇ ਕਲਿੱਕ ਕਰ ਦੇਣਾ ਹੈ ਤੇ नीचे वो सेट टू कंप्यूटर आ जाना है। उस पर क्लिक करना है। क्लिक करके जी तुम फोटो लगानी है उसी लगा सकते हो। लो जी अपलोड होनी शुरू हो गई है। अपलोड हो गई है तो बाद तुम सेव कर लेनी है। धन्यवाद। चैनल सब्सक्राइब करना ना भूलियो।